ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪਈ ਹੁਣ ਪੰਜਾਬ ਪਾਕਿਸਤਾਨ ਦੇ ਵੱਲ ਜਿਹੜੇ ਪਈ ਹੜ੍ਹ ਆਏ ਆ ਤੇ ਉਹਦੇ ਵਿੱਚ ਜਿਹੜੀ ਪਈ ਸੇਵਾ ਚੱਲਣ ਲੱਗੀ ਆ ਤੇ ਅਸੀਂ ਸੇਵਾ ਵੀ ਆਰਗੇਨਾਈਜ਼ ਕਰ ਰਹੇ ਹਾਂ, ਉਹਦੀ ਮਾੜੀ ਅਪਡੇਟ ਦੇਵਾਂਗੇ। ਪਹਿਲਾਂ ਤਾਂ ਗੱਲ ਆ, ਸਾਡੀਆਂ ਟੀਮਾਂ ਪਿਛਲੇ ਹਫ਼ਤੇ ਤੋਂ ਉੱਥੇ ਕੰਟੈਕਟ ਬਣਾ ਰਹੀਆਂ ਪਾਕਿਸਤਾਨ ਦੇ ਵਿੱਚ ਭਈ ਅਸੀਂ ਕਿਹਨਾਂ ਕੰਮ ਕਰਨਾ, ਕਿਹਨਾਂ ਨਹੀਂ ਕਰਨਾ, ਕਿੱਥੇ ਕੰਮ ਕਰਨਾ, ਕੀ ਪਲਾਨ ਬਣਨਾ। ਤੇ ਅਚਾਨਕ ਹੀ ਸਾਨੂੰ ਅੱਜ ਇੱਕ ਹੈਗੀ ਆ ਗਰੁੱਪ ਲਾਹੌਰ ਪੰਜਾਬ ਲਹਿਰ ਤੇ ਉਹਦੇ ਨਾਸਰ ਭਾਈ ਤੇ ਭੁਪਿੰਦਰ ਭਾਈ ਆ, ਉਹਨਾਂ ਨੇ ਵੀ ਸਾਨੂੰ ਕੰਟੈਕਟ ਕੀਤਾ ਵੀ ਉਹਦੀ ਸੇਵਾ ਕਰਨ ਲੱਗੇ ਹੋ। ਤੇ ਸਾਡੇ ਇੱਕ ਹੋਰ ਮੀਡੀਆ ਵੱਲੋਂ ਵੀ ਇੱਕ ਸਾਨੂੰ ਮੈਸੇਜ ਆਇਆ ਵੀ ਉਹ ਵੀ ਕੁਛ ਕਰਨ ਲੱਗੇ ਆ ਲਾਹੌਰ ਤੋਂ, ਭਈ ਜੇ ਖਾਲਸਾ ਏਡ ਕੁਛ ਕਰੇ। ਇਹ ਜਿਹੜੇ ਮੁੰਡੇ ਜਿਹੜੇ ਲਾਹੌਰ ਤੋਂ ਜਿਹੜੇ ਪੰਜਾਬੀ ਲਹਿਰ ਨਾਸਰ ਹੋਣੀ ਤੇ ਭੁਪਿੰਦਰ ਹੋਣੀ, ਇਹਨਾਂ ਦੇ ਗਰੁੱਪ ਦਾ ਇਹਨਾਂ ਨੇ ਫੇਸਬੁੱਕ ਤੇ ਪਾਇਆ ਸੀਗਾ